सतगुरु क्या करे सच्चा सतगुरु
जो सिखा एक ना लग गई
जो बांस बजाई है फूक सच्चा सतगुरु क्या करे कबीर बांस बजाई देखत जागृत कही है अंधा सच सतगुर क्या करे देखत जागृत कही है अंधा सुनियत सुनिए नाही सच्चा सतगुर क्या करे सुनियत सुनिए नाही बांस बढ़ाई बूढ़िया यों मत बूढ़ो कोई निकटे बसे चंदन के निकटे बसे बांस सुगंध न होए सच्चा सतगुर क्या करे जो बांस बजाई है फूक सच सतगुर क्या करे जो सिखा मैं चूक अंधे एक ना लगई पिछले हफ्ते बाबा कबीर जी दा श्लोक ऐसा सी जेड़ा आज दे इस श्लोक नाल एक जोड़ी है सवाल जवाब दी जोड़ी पिछले दिन विच भी एक गल चली सी कि श्री गुरु ग्रंथ साहिब विच केवल सवाल नहीं ਜੇ ਸਵਾਲਾਂ ਦਾ ਜਵਾਬ ਕੋਈ ਨਾ ਹੋਵੇ ਤਾਂ ਸਵਾਲ ਵੀ ਬੇਅਰਥ ਹੋ ਜਾਂਦੇ ਨੇ ਜਦੋਂ ਜਵਾਬ ਮਿਲਦਾ ਹੈ ਤਾਂ ਮਨੁੱਖ ਸੰਤੁਸ਼ਟ ਹੁੰਦਾ ਹੈ ਔਰ ਜਵਾਬ ਵੀ ਬਾਦਲੀਲ ਹੋਵੇ ਔਰ ਇਹੋ ਨਿਯਮ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਪਾਲਿਆ ਸਤਿਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਸ ਨਿਯਮ ਨੂੰ ਪਾਲਿਆ ਸਵਾਲ ਵੀ ਖੜਾ ਕੀਤਾ ਤੇ ਉਹਦਾ ਜਵਾਬ ਵੀ ਦਿੱਤਾ ਤੇ ਫਿਰ ਜਵਾਬ ਵੀ ਬਾਦ ਦਲੀਲ ਦਿੱਤਾ ਲਿਹਾਜ਼ ਕਿਸੇ ਦਾ ਨਹੀਂ ਪਿਛਲੀ ਵਾਰ ਇੱਕ ਸਵਾਲ ਆਇਆ ਸੀ ਉਹ ਸੀ ਕਬੀਰ ਸੱਚਾ ਸਤਿਗੁਰ ਮੈਂ ਮਿਲਿਆ ਉੱਥੇ ਵੀ ਸੱਚੇ ਸਤਿਗੁਰੂ ਦੀ ਗੱਲ ਸੀ ਤੇ ਅੱਜ ਦੇ ਇਸ ਸਲੋਕ ਵਿੱਚ ਵੀ ਸੱਚੇ ਸਤਿਗੁਰੂ ਦੀ ਗੱਲ ਹੈ कभी सोचो सतगुर मैं मिलिया
शब्द जो बहाया एक बड़ा सरल ढंग से मैनू सच्चा सतगुरु मिलिया। उन्हें शब्द दा तीर मारिया पिछली बार श्लोक से उन्हें शब्द दा तीर मारिया ते ओ तीर जदों मेरे हिरदे च वज्जिया बेहोशी हो गई। मैं भुल गया मैं की सन कुछ बदल गया। पहला कुछ मर गया नवे कुछ जन्म ले लिया। सवाल बड़ा खूबसूरत क्योंकि उदो भी ख्याल सी कि जदों तीर वजद जे टिकाने वज जाए मनुख मर जाता है मरे ना तो बेहोश जरूर हो जाता है। ते जदों बेहोश हो जाता है ते बेहोश दा आखरी अर्थ ही यह है होश तो बिना बेहोश जिथे चेतनता पहली सोच पहली मैमरी खत्म हो जाती है। इत्थे भी लफ्ज सन एक होर शब्द विच भी गुरु ने यह गल आखी गुरसुंदर मोहन पाए करे हर प्रेम बाणी मन मारिया ते होया कि मेरे हिरदे सुध बुध विसर गई। मेरी सुध बुध जड़ी पहली सी वो सारी खत्म हो गई बेहोश हो गया। पहली सुध बुध आसा ते चिंता विच खड़ी सी कुछ मिल जाए कुछ होर मिल जाए इंदी लोड़ है अपनियां लोड़ां दी बड़ी लंबी लिस्ट लैके बैठी सी ते फिर चिंता सी किते कुछ चला ना जाए। पर हुण जदों बेहोश ही हो गया उत्थे आसा भी खत्म हो गई चिंता भी खत्म हो गई मेरे हिरदे सुध बुध विसर गई मन आसा चिंत विसारिया खत्म हो गई। हुण मसला ए आया कि जे प्रेम दा बाणी दा शब्द दा तीर ऐसा है उन्दे विच लागत ही भोए गिर परिया भाव मिट्टी विच मिल जांदा है आपा खत्म हो जांदा है तां फिर की अज जे असी संसारक इतिहास मुताबक भी वेखिए चलो दुनियादारी दे मुताबक तां 500 साढ़े 500 साल गुजर गए ने सतगुरु नूं शब्द राही मनुखता नूं उपदेश करके जीवन दा राज खोल के समझाउंदियां साढ़े 500 साल गुजर गए ने। एक सवाल खड़ा हो जाएगा कि 550 साल बाद सिख दा जीवन आसा चिंता तो उच्चा उठिया। अगे नालो चंगा होया है अगे नालो सुधरिया मनुख चलो बाकी दे उन छड़ दियो सिख दी गल कर लो कि 550 साल चलो वो भी छड़ो श्री गुरु ग्रंथ साहब दे रूप नूं भी करीब 400 साल गुजर गए ने साढ़े 400 साल कि श्री गुरु ग्रंथ साहब दे शब्द अगे मत्था टेकन नाल परकर्मा करन नाल अगे नालों कीर्तनीय मैं कई बारी अर्ज करदा भी ज्यादा ने कथाकार भी ज्यादा ने अगे नालो विद्वान भी ज्यादा ने। की कारण है इन्ना कुछ हुंदिया होया अगे नालों गुरुद्वारे ज्यादा ने ऐसे गुरुद्वारे ने
ਜਿੱਥੇ 24 ਘੰਟੇ ਕੀਰਤਨ ਹੁੰਦਾ ਰਹਿੰਦਾ, ਬਾਣੀ ਗਾਈ ਜਾਂਦੀ ਹੈ, ਬਾਣੀ ਪੜ੍ਹੀ ਜਾਂਦੀ ਹੈ। ਇੰਨੇ ਕੁਛ ਸਾਧਨ ਹੋਣ ਦੇ ਬਾਵਜੂਦ ਕਿ ਮਨੁੱਖ ਦੇ ਜੀਵਨ ਵਿੱਚ, ਸਿੱਖ ਦੇ ਜੀਵਨ ਵਿੱਚ ਕੋਈ ਅੰਤਰ ਆਇਆ? ਮੈਂ ਇੱਕ ਵਾਰ ਕੀਤੀ ਸੀ, ਕਿੱਡੀ ਅਜੀਬ ਗੱਲ ਹੈ। ਬਾਬਾ ਦੀਪ ਸਿੰਘ ਨੂੰ ਪਾਲਣਾ ਹੋਵੇ, ਜਿਹਦੇ ਅੱਗੇ ਅਸੀਂ ਸਿਰ ਝੁਕਾਉਣਾ ਹੈ, ਉਹਨੂੰ ਸਾਨੂੰ 400 ਵਾਰਾਂ ਪਿੱਛੇ ਜਾਣਾ ਪੈਂਦਾ ਹੈ। ਭਾਈ ਮਨੀ ਸਿੰਘ ਨੂੰ ਜਾਣਨਾ ਹੋਵੇ, 250-300 ਵਾਰਾਂ ਪਿੱਛੇ ਜਾਣਾ ਪੈਂਦਾ। ਅੱਜ ਭਾਈ ਮਨੀ ਸਿੰਘ, ਭਾਈ ਬਾਬਾ ਦੀਪ ਸਿੰਘ ਕਿਉਂ ਨਹੀਂ ਸਾਨੂੰ ਪੈਦਾ ਕੀਤੇ ਜਾ ਰਹੇ ਸਾਡੇ ਕੋਲੋਂ? ਜ਼ਿਆਦਾ ਹੋਣੇ ਚਾਹੀਦੇ ਨੇ ਸ਼ਬਦ ਦੇ ਤੀਰ, ਤਾਂ ਜ਼ਿਆਦਾ ਵੱਜ ਰਹੇ ਨੇ। ਸ਼ਬਦ ਤਾਂ ਉਹੀ ਵੱਖਰਾ ਤੇ ਕੋਈ ਨਹੀਂ ਨਾ। ਅੱਜ ਅਸੀਂ ਇਹ ਤਾਂ ਨਹੀਂ ਨਾ ਕਹਿ ਸਕਦੇ ਵੀ ਗੁਰੂ ਨਾਨਕ ਨੇ ਜਿਸ ਸ਼ਬਦ ਦੀ ਗੱਲ ਕੀਤੀ ਹੈ, ਬਾਬਾ ਕਬੀਰ ਜੀ ਨੇ ਜਿਹੜੇ ਸ਼ਬਦ ਦੀ ਗੱਲ ਕੀਤੀ ਹੈ, ਅੱਜ ਸਾਡੇ ਕੋਲ ਉਹ ਸ਼ਬਦ ਨਹੀਂ। ਐਸਾ ਤਾਂ ਨਹੀਂ ਹੋ ਸਕਦਾ। ਬਲਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਬਾਬਾ ਕਬੀਰ ਜੀ ਨੇ ਇੱਕ ਥਾਂ 'ਤੇ ਬੜੀ ਖੂਬਸੂਰਤ ਗੱਲ ਕਹਿ ਦਿੱਤੀ। ਕਹਿਣ ਲੱਗੇ, ਸ਼ਬਦ ਦਾ ਤੀਰ, ਸ਼ਬਦ ਦਾ ਨੇਜਾ ਇੰਨਾ ਸ਼ਕਤੀਸ਼ਾਲੀ ਹੈ ਕਿ ਗੁਰੂ ਸ਼ਬਦ ਗੁਰ ਨੇਜਾ ਗੱਡਿਓ। ਨੇਜਾ ਕਹਿੰਦੇ ਨੇ ਇੱਕ ਉਹ ਹਥਿਆਰ ਜਿਹਨੂੰ ਵਰਛਾ ਨਿਹੰਗ ਸਿੰਘਾਂ ਦੀ ਹੱਥ ਵਿੱਚ ਹੁੰਦਾ। ਵਰਛਾ ਪਿੰਡਾਂ ਵਿੱਚ ਆਪਾਂ ਉਹਨੂੰ ਸੇਲ ਦਾ ਵੀ ਆਖਦੇ ਹਾਂ। ਬਾਂਸ ਦੇ ਲੰਬੀ ਸਾਰੀ ਡਾਂਗ ਦੇ ਅਗਲੇ ਪਾਸੇ ਉਹ ਲਗਾਇਆ ਹੁੰਦਾ, ਉਹਨੂੰ ਸੇਲਾ ਆਖਦੇ ਨੇ। ਤੇ ਬਾਬਾ ਕਬੀਰ ਜੀ ਨੇ ਇੱਕ ਗੱਲ ਆਖ ਦਿੱਤੀ ਬਾਣੀ ਵਿੱਚ। ਕਹਿਣ ਲੱਗੇ, ਚੋਟ ਸਹੇਲੀ ਸੇਲ ਕੀ ਲਾਗਤ ਲੇ ਉਸਾਸ। ਸੇਲ ਤੋਂ ਭਾਵ ਸੇਲਾ। ਜੇ ਕਿਸੇ ਨੂੰ ਸੇਲਾ ਮਾਰੀਏ ਤੇ ਉਹ ਵੱਜਣ ਤੋਂ ਬਾਅਦ ਵੀ ਕੁਝ ਸਵਾਸ ਤਾਂ ਲੈ ਹੀ ਜਾਂਦਾ, ਕੋਈ ਆਪਣੇ ਮਨ ਦੀ ਗੱਲ ਕਹਿ ਹੀ ਜਾਂਦਾ। ਚੋਟ ਸਹੇਲੀ ਸੇਲ ਕੀ ਲਾਗਤ ਲੇ ਉਸਾਸ। ਕਹਿਣ ਲੱਗੇ, ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਮੈਂ ਕਿ ਉਹਦਾ ਚੇਲਾ ਹੋ ਜਾਵਾਂ, ਮੈਂ ਉਹਦਾ ਦਾਸ, ਮੈਂ ਉਹਨੂੰ ਗੁਰੂ ਮੰਨ ਲਵਾਂ ਜਿਹੜਾ ਸ਼ਬਦ ਦੀ ਚੋਟ ਸਹਾਰ ਲੈ। ਇਹਦਾ ਮਤਲਬ ਸ਼ਬਦ ਇੱਕ ਇੰਨਾ ਸ਼ਕਤੀਸ਼ਾਲੀ ਹਥਿਆਰ ਹੈ। ਬਲਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਬਹੁਤ ਥਾਵੇਂ ਇਹ ਗੱਲ ਰੱਖੀ ਗਈ। ਇੱਥੋਂ ਤੱਕ ਆਖਿਆ, ਕਹਿਣ ਲੱਗੇ ਸ਼ਬਦ ਕੀ ਹੈ? ਇੱਕ ਮਾਰੂ ਰਾਗ। ਇਹ ਮਾਰੂ ਰਾਗ ਹੈ, ਭਾਵ ਜਿਹੜਾ ਮੌਤ ਨਾਲ ਸੰਬੰਧ ਰੱਖਦਾ, ਪਰ ਤਨ ਦੀ ਮੌਤ ਨਾਲ ਨਹੀਂ, ਇਹ ਮਨ ਨੂੰ ਮਾਰਦਾ। ਜਿੰਨੀ ਦੇਰ ਮਨ ਨਹੀਂ ਮਰਦਾ, ਓਨੀ ਦੇਰ ਰੱਬ ਨਹੀਂ ਮਿਲਦਾ। ਮਨ ਮਰੇ ਤਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਇਹਦਾ ਮਤਲਬ ਮਨ ਨੂੰ ਮਾਰਨਾ ਜ਼ਰੂਰੀ ਹੈ, ਅਤੇ ਮਨ ਮਾਰਨ ਲਈ ਬਹੁਤ ਜ਼ਰੂਰੀ ਹੈ ਸ਼ਬਦ ਦਾ ਨੇਜਾ। ਬਿਨ ਮਨ ਮੂਏ ਕੈਸੇ ਹਰ ਪਾਏ। ਅਗਲੀ ਲਾਈਨ ਵਿੱਚ ਕਹਿਣ ਲੱਗੇ, ਮਨ ਕਿਵੇਂ ਮਰੇ, ਕਿਵੇਂ ਮਰੇ, ਬਿਨ ਮਨ ਮੂਏ ਕੈਸੇ ਹਰ ਪਾਏ। ਮਨ ਮਰੇ ਦਾਰੂ ਜਾਣੇ ਕੋਏ। ਕਹਿਣ ਲੱਗੇ, ਮਨ ਨੂੰ ਮਾਰਨ ਦੀ ਕੋਈ ਦਵਾਈ ਜਾਣੇ ਹਰ ਕਿਸੇ ਨੂੰ ਪਤਾ ਨਹੀਂ, ਕਿਵੇਂ ਮਰੇ। ਕਹਿਣ ਲੱਗੇ, ਮਨ ਮਰੇ ਦਾਰੂ ਜਾਣੇ ਕੋਏ, ਮਨ ਸ਼ਬਦ ਮਰੇ ਬੂਝੇ ਜਨ ਸੋਏ। ਮਨ ਨੂੰ ਮਾਰਨ ਲਈ ਇਹ ਨਾਨਕ ਸਫਲ ਮਾਰੂ ਇਹ ਰਾਗ। ਇਹ ਸ਼ਬਦ ਇੱਕ ਮਾਰੂ ਹਥਿਆਰ ਹੈ ਜਿਹੜਾ ਮਨ ਨੂੰ ਮਾਰਦਾ, ਤਨ ਨੂੰ ਨਹੀਂ। ਹੁਣ ਮਨ ਨੂੰ ਮਾਰਨ ਵਾਲਾ ਹਥਿਆਰ ਹੈ ਸ਼ਬਦ। ਜਿੱਥੇ ਆ ਕੇ ਮਨ ਦੀਆਂ ਸਾਰੀਆਂ ਕਰਤੂਤਾਂ, ਮਨ ਦੇ ਸਾਰੇ ਕਰਮ, ਮਨ ਦੀਆਂ ਸਾਰੀਆਂ ਸੋਚਾਂ ਮਰ ਜਾਂਦੀਆਂ ਨੇ। ਹੁਣ ਇਹੋ ਗੱਲ ਬਾਣੀ ਅੰਦਰ ਬਾਬਾ ਕਬੀਰ ਜੀ ਨੇ ਹੁਣ ਆਖ ਦਿੱਤੀ। ਕਹਿਣ ਲੱਗੇ, ਸੱਚਾ ਸਤਿਗੁਰੂ ਮੈਂ ਮਿਲਿਆ, ਸ਼ਬਦ ਜੋ ਬਹਾਇਆ ਏਕ, ਉਹਨੇ ਮੈਨੂੰ ਸ਼ਬਦ ਦਾ ਤੀਰ ਮਾਰਿਆ। ਪਿਛਲੀ ਵਾਰ ਲਾਗਤ ਹੀ ਭੋਏ ਮਿਲ ਗਿਆ,
ਉਹ ਸ਼ਬਦ ਦਾ ਤੀਰ ਵੱਜਣ ਦੀ ਦੇਰ ਸੀ, ਮੈਂ ਧਰਤੀ ਤੇ ਮਿੱਟੀ ਵਿੱਚ ਭਾਵ ਆਪਾ ਖੋ ਬੈਠਾ, ਆਪਾ ਬੇਹੋਸ਼ ਹੋ ਗਿਆ। ਮੈਨੂੰ ਆਪਣੇ ਪਹਿਲੇ ਆਪਣੇ ਜੀਵਨ ਦੀ ਕੋਈ ਸੋਝ ਹੀ ਨਾ ਰਹੀ। ਪਰ ਖਿਆਲ ਕਿੱਡਾ ਗਜ਼ਬ ਦਾ ਦਿੱਤੋ ਨੇ, ਲਾਗਤ ਹੀ ਭੋਇੰਗੇ ਲਿਆ। ਹੁਣ ਅੱਜ ਉਸ ਗੱਲ ਦਾ ਜਵਾਬ ਹੈ, ਹੁਣ ਜਵਾਬ ਵੀ ਆਪਾਂ ਸਮਝਣਾ ਜ਼ਰੂਰੀ ਸੀ, ਮੈਨੂੰ ਤਾਂ ਪਿਛਲਾ ਨਾਲ ਜੋੜਿਆ। ਕਹਿਣ ਲੱਗੇ, ਜੇ ਸ਼ਬਦ ਦੇ ਤੀਰ ਨਾਲ ਮਨ ਮਰਦਾ ਤੇ ਉਹਦੇ ਸਾਰੇ ਵਿਕਾਰ ਮਰ ਜਾਂਦੇ ਨੇ, ਤਾਂ ਸ਼ਬਦ ਦਾ ਤੀਰ ਜਿਹਨੂੰ ਕਹਿੰਦੇ ਨੇ, ਉਹ ਤੇ 400 ਸਾਲ ਤੋਂ 350 ਸਾਲ ਤੋਂ ਅਸੀਂ ਰੋਜ਼ ਮੱਥਾ ਟੇਕ ਰਹੇ ਹਾਂ, ਪਰਿਕਰਮਾ ਵੀ ਕਰ ਰਹੇ ਹਾਂ, ਪੜ੍ਹ ਵੀ ਰਹੇ ਹਾਂ। ਅੱਗੇ ਤਾਂ ਲੋਕ ਅਨਪੜ੍ਹ ਸਨ, ਉਦੋਂ ਤੇ 5 ਬਾਣੀਆਂ ਦੀ ਗਿਣਤੀ ਵੀ ਕੋਈ ਨਹੀਂ ਸੀ, ਗਿਣਤੀ ਕੋਈ ਨਹੀਂ ਸੀ। ਅੱਜ ਤੇ ਝਗੜਾ ਹੀ ਇਸ ਗੱਲ ਦਾ ਕਿ ਕਿਹੜਾ ਜ਼ਿਆਦਾ ਬਾਣੀ ਪੜ੍ਹਦਾ ਗਿਣਤੀ ਵਿੱਚ। ਤੇ ਫਿਰ ਮਨੁੱਖ ਦੇ ਜੀਵਨ ਵਿੱਚ ਕੋਈ ਇਨਕਲਾਬ ਹੋਣਾ ਚਾਹੀਦਾ ਕਿ ਅੱਜ ਦਾ ਜੇ ਜੀਵਨ ਦੇਖੀਏ ਸਿੱਖੀ ਦੇ ਵਿਹੜੇ ਵਿੱਚ, ਤੇ ਸਾਨੂੰ ਕਿੰਨੇ ਕੁ ਐਸੇ ਮਹਾਨ ਸਿੱਖ ਮਿਲ ਸਕਦੇ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੇ ਅਨੁਕੂਲ ਜੀਵਨ ਜਿਉਂ ਰਹੇ ਹੋਣ। ਕਿੱਡੀ ਘਾਟ ਹੈ, ਕੀ ਕਾਰਨ ਹੈ? ਲਓ ਉਹ ਕਾਰਨ ਅੱਜ ਦੇ ਸਲੋਕ ਵਿੱਚ ਹੈ। ਜੇ ਅੱਜ ਕੋਈ ਨਹੀਂ ਮਿਲਦਾ, ਸਾਨੂੰ ਇਤਿਹਾਸ ਵਿੱਚੋਂ ਚੰਗੇ ਮਨੁੱਖ ਢੂੰਡਣੇ ਪੈਂਦੇ ਨੇ। ਅਸੀਂ ਕਹਿੰਦੇ ਹਾਂ ਸਾਡੇ ਬਜ਼ੁਰਗਾਂ ਦਾ ਇਤਿਹਾਸ ਹੈ, ਉੱਥੋਂ ਸਾਨੂੰ ਜੀਵਨ ਮਿਲਦਾ, ਸਾਨੂੰ ਸਿੱਖਿਆ ਮਿਲਦੀ। ਕੀ ਸਿੱਖਿਆ? ਜੇ ਉਹਨਾਂ ਕੋਲ ਸਿੱਖਿਆ ਹੈ ਤੇ ਸਾਨੂੰ ਮਿਲਦੀ। ਬਾਬਾ ਕਬੀਰ ਜੀ ਨੇ ਅੱਜ ਦੇ ਸਲੋਕ ਵਿੱਚ ਬੜੀ ਖੂਬਸੂਰਤ ਗੱਲ ਆਖੀ, ਕਹਿਣ ਲੱਗੇ ਜੇ ਅੱਜ ਕੋਈ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਸ਼ਬਦ ਵਿੱਚ ਕੋਈ ਅੰਤਰ ਹੋ ਗਿਆ। ਪਹਿਲੇ ਵਾਲਾ ਜਪਜੀ ਸਾਹਿਬ ਕੋਈ ਹੋਰ ਸੀ, ਅੱਜ ਤੋਂ 400 ਸਾਲ ਪਹਿਲਾਂ ਵਾਲਾ ਤੇ ਅੱਜ ਜਪਜੀ ਸਾਹਿਬ ਕੋਈ ਹੋਰ ਹੈ। ਸ਼ਬਦ ਵਿੱਚ ਤਾਂ ਅੰਤਰ ਕੋਈ ਨਹੀਂ ਹੋਇਆ, ਉਹ ਹੀ ਗੁਰੂ ਸ਼ਬਦ ਹੈ। ਤੇ ਫਿਰ ਕੀ ਕਾਰਨ ਹੈ ਅੱਜ ਦਾ ਸਿੱਖ ਦਮ ਭਰ ਕੇ ਸਿੱਖੀ ਸੰਭਾਲਣ ਤੇ ਸਿੱਖੀ ਪਾਲਣ ਲਈ ਤਤਪਰ ਕਿਉਂ ਨਹੀਂ? ਇਹ ਦੋਸ਼ ਗੁਰੂ ਦਾ ਹੈ? ਲਓ ਇੱਥੇ ਰੁਕਣਾ। ਇਹ ਦੋਸ਼ ਗੁਰੂ ਦਾ ਹੈ ਵੀ ਪਹਿਲੇ ਸਿੱਖਾਂ ਨੂੰ ਗੁਰੂ ਇਹੋ ਜਿਹੀ ਦ੍ਰਿੜਤਾ ਦੇ ਗਿਆ ਸੀ ਤੇ ਅੱਜ ਸਾਨੂੰ ਨਹੀਂ ਦਿੱਤੀ? ਸ਼ਬਦ ਤਾਂ ਉਹ ਹੀ ਹੈ। ਉਹਦਾ ਜਵਾਬ ਅੱਜ ਬਾਬਾ ਕਬੀਰ ਦੇ ਰਹੇ ਨੇ। ਕਹਿੰਦੇ ਨੇ ਕਬੀਰ ਸੱਚਾ ਸਤਿਗੁਰ ਕਿਆ ਕਰੇ, ਉੱਥੇ ਸੀ ਸੱਚਾ ਸਤਿਗੁਰ ਮੈਂ ਮਿਲਿਆ। ਪਿਛਲੇ ਉਸ ਸਲੋਕ ਵਿੱਚ ਸੀ ਸੱਚਾ ਸਤਿਗੁਰ ਮੈਂ ਮਿਲਿਆ, ਸ਼ਬਦ ਜੋ ਮਾਇਆ ਏਕ। ਤੇ ਹੁਣ ਕਹਿਣ ਲੱਗੇ ਮੈਂ ਦੇਖਣਾ ਵੀ ਗੁਰੂ ਵੀ ਉਹ ਸੱਚਾ ਹੈ, ਗੁਰੂ ਤਾਂ ਝੂਠਾ ਹੋ ਨਹੀਂ ਸਕਦਾ, ਸ਼ਬਦ ਵੀ ਉਹ ਸੱਚਾ ਹੈ, ਬਾਣੀ ਵੀ ਉਹ ਹੈ, ਜਪਜੀ ਸਾਹਿਬ ਵੀ ਉਹ ਹੀ ਹੈ, ਸੁਖਮਣੀ ਸਾਹਿਬ ਵੀ ਉਹ ਹੀ ਹੈ। ਅੱਗੇ ਤਾਂ ਸੁਖਮਣੀ ਸਾਹਿਬ ਪੜ੍ਹਨ ਵਾਸਤੇ ਬੜਾ ਦਿਨ ਲੱਗਦੇ ਕਿਉਂਕਿ ਅਨਪੜ੍ਹਤਾ ਸੀ, ਹੁਣ ਤੇ ਦਿਹਾੜੀ ਦੇ 5-5 ਪਾਠ ਕਰਨ ਵਾਲੇ ਲੋਕ ਵੀ ਬੈਠੇ ਨੇ, ਸਭ ਕੁਝ ਹੈ। ਫਿਰ ਜੀਵਨ ਸੁਚੱਜਾ ਕਿਉਂ ਨਹੀਂ? ਕੀ ਇਹ ਗੁਰੂ ਦਾ ਦੋਸ਼ ਹੈ? ਲਓ ਇਹਦਾ ਜਵਾਬ ਹੈ। ਕਹਿਣ ਲੱਗੇ ਕਬੀਰ ਸੱਚਾ ਸਤਿਗੁਰ ਕਿਆ ਕਰੇ, ਜਿਉਂ ਸਿੱਖਾਂ ਮੈਂ ਚੂਕ। ਕਹਿਣ ਲੱਗੇ ਗੁਰੂ ਵਿਚਾਰਾ ਕੀ ਕਰੇ? ਉਹ ਤੇ ਰਹਿਮਤ ਕਰਕੇ ਸ਼ਬਦ ਦੀ
ਕਸਵੱਟੀ ਸ਼ਬਦ ਦਾ ਖਜ਼ਾਨਾ ਸਾਡੀ ਝੋਲੀ ਪਾ ਗਿਆ। ਉਹਨੇ ਸ਼ਬਦ ਸਾਡੇ ਕੋਲੋਂ ਲੁਕਾ ਕੇ ਨਹੀਂ ਰੱਖਿਆ ਜਿਹਨੇ ਜੀਵਨ ਬਦਲਣਾ ਸੀ, ਪਰ ਅੱਜ ਦਾ ਸਿੱਖ ਕੀ ਹੋ ਗਿਆ? ਕਿੰਨੀ ਸਪਸ਼ਟ ਗੱਲ ਹੈ, ਕੋਈ ਲੁਕਾ ਨਹੀਂ ਰੱਖੀ। ਅੱਜ ਦੇ ਸਿੱਖ ਵਿੱਚ ਇੱਕ ਭੁੱਲ ਹੋ ਗਈ, ਇੱਕ ਗਲਤੀ ਹੋ ਗਈ, ਸਿੱਖ ਦਾ ਜੀਵਨ ਪਾਤਰ ਨਹੀਂ ਰਿਹਾ। ਪਾਤਰ ਦਾ ਮਤਲਬ ਹੁੰਦਾ ਬਰਤਨ, ਪਾਤਰ ਦਾ ਅੱਖਰੀ ਅਰਥ ਹੈ ਬਰਤਨ, ਭਾਂਡਾ। ਆਪਾਂ ਮਨੁੱਖ ਪ੍ਰਤੀ ਵੀ ਅਕਸਰ ਇਹ ਲਫ਼ਜ਼ ਮੰਗਣੇ ਆ ਕਿ ਜੇ ਤੂੰ ਇਹ ਕੰਮ ਕਰਨਾ ਤੈਨੂੰ ਪਾਤਰ ਬਣਨਾ ਪਏਗਾ। ਪਾਤਰ ਦਾ ਮਤਲਬ ਬਰਤਨ। ਸਤਿਗੁਰੂ ਨੇ ਬਾਣੀ ਅੰਦਰ ਇੱਕ ਥਾਂ ਤੇ ਇੱਕ ਲਫ਼ਜ਼ ਵਰਤੇ, ਕਹਿੰਦੇ ਕੋਟ ਤੇ ਤੀਸ ਕੋਟ ਤੇ ਤੀਸ ਜੱਜ ਹੈ ਪ੍ਰਭ ਨਾਇਕ। ਫਿਰ ਲੱਗੇ 33 ਕਰੋੜ ਦੇਵਤਾ ਵੀ ਮਾਲਕ ਦੇ ਦਰ ਤੇ ਖਲੋਤਾ ਜਾਚਕ ਮੰਗਤਾ ਬਣ ਕੇ ਦਾਤ ਮੰਗ ਰਿਹਾ। ਤੇ ਕਿਹੜੀ ਅਜੀਬ ਗੱਲ ਹੈ, ਮਾਲਕ ਦੇ ਦਰ ਤੇ ਘਾਟ ਵੀ ਕੋਈ ਨਹੀਂ ਵੀ ਉਹ ਕਿਸੇ ਨੂੰ ਦੇਵੇ ਕਿਸੇ ਨੂੰ ਨਾ ਦੇਵੇ। ਦਿਨ ਦੇ ਤੋਟ ਨਹੀਂ ਭੰਡਾਰ, ਉਹ ਦੇ ਜਾਂਦਾ ਜਿਹੜਾ ਵੀ ਉਹਦੇ ਦਰ ਤੇ ਮੰਗਤਾ ਬਣ ਕੇ ਆਉਂਦਾ ਉਹਨੂੰ ਦਿੰਦਾ। ਤੇ ਫਿਰ ਕੀ ਕਾਰਨ ਹੈ ਦੁਨੀਆਂ ਦੇ ਬਹੁਤਾਤ ਲੋਕ ਰੱਬੀ ਰਹਿਮਤਾਂ ਤੋਂ ਖਾਲੀ ਕਿਉਂ ਨੇ? ਸਵਾਲ ਖੜਾ ਹੈ। ਜਦੋਂ ਦਿੰਦਾ ਉਹਦੇ ਦਰ ਤੇ ਥੋੜ ਵੀ ਕੋਈ ਨਹੀਂ, ਫਿਰ ਦੁਨੀਆਂ ਦਾ ਕੋਈ ਮਨੁੱਖ ਇਹ ਕਹਿ ਸਕਦਾ ਕਿ ਮੇਰੇ ਕੋਲ ਸਾਰੀਆਂ ਰੱਬੀ ਰਹਿਮਤਾਂ ਨੇ? ਉਹ ਅਜੇ ਵੀ ਮੰਗਦਾ ਹੈ। ਕਹਿਣ ਲੱਗੇ ਮੰਗਤਾ ਕਿਉਂ ਹੈ, ਸੰਤੁਸ਼ਟ ਕਿਉਂ ਨਹੀਂ? ਕਿਉਂਕਿ ਰੱਬ ਦੇ ਦਰ ਤੇ ਭੰਡਾਰੇ ਵਿੱਚ ਫਰਕ ਕੋਈ ਨਹੀਂ ਪਿਆ, ਉਹ ਦੇ ਰਿਹਾ ਹੈ, ਪਰ ਮਨੁੱਖ ਪਾਤਰ ਹੀ ਨਹੀਂ ਰਿਹਾ। ਇਹ ਉਹਦੇ ਭਾਂਡੇ ਕੱਛ ਨਾ ਸਮਾਵੇ, ਇਹਨੇ ਆਪਣਾ ਹਿਰਦੇ ਦਾ ਬਰਤਨ ਪੁੱਠਾ ਕੀਤਾ ਹੋਇਆ ਹੈ। ਹੁਣ ਤੁਸੀਂ ਕਦੀ ਕੋਈ ਵੀ ਬਰਤਨ ਲਿਓ, ਕੋਈ ਵੀ ਬਰਤਨ ਲੈ ਲਓ, ਗਿਲਾਸ ਹੈ, ਕੌਲੀ ਹੈ, ਉਹਨੂੰ ਸਿੱਧਾ ਕਰੋਗੇ ਤਾਂ ਵਿੱਚੋਂ ਡੂੰਘਾ ਹੋ ਜਾਏਗਾ। ਸਿੱਧੇ ਦੀ ਨਿਸ਼ਾਨੀ ਹੈ ਉਹ ਅੰਦਰੋਂ ਡੂੰਘਾ ਹੁੰਦਾ ਹੈ। ਤੇ ਉਸੇ ਬਰਤਨ ਨੂੰ ਪੁੱਠਾ ਕਰ ਦਿਓ, ਉਹਦੀ ਕੀ ਨਿਸ਼ਾਨੀ ਹੋਏਗੀ? ਉਹ ਵਿੱਚੋਂ ਉੱਚਾ ਹੋ ਜਾਏਗਾ, ਕਿਉਂਕਿ ਡੂੰਘਾ ਪਾਸਾ ਥੱਲੇ ਚਲਾ ਜਾਏਗਾ। ਜਦੋਂ ਬਰਤਨ ਸਿੱਧਾ ਹੋਵੇਗਾ ਉਦੋਂ ਉਹਦੇ ਵਿੱਚ ਕੋਈ ਚੀਜ਼ ਪਾਓਗੇ, ਜਿੰਨੀ ਕੁ ਡੂੰਘਾਈ ਹੁੰਦੀ ਹੈ ਉਹਨੂੰ ਸੰਭਾਲ ਲਏਗਾ। ਤੇ ਜਦੋਂ ਬਰਤਨ ਪੁੱਠਾ ਹੋ ਜਾਏਗਾ, ਹੁਣ ਡੂੰਘਾਈ ਤਾਂ ਥੱਲੇ ਚਲੀ ਗਈ, ਉਹਦੇ ਉੱਤੇ ਜਿਹੜੀ ਚੀਜ਼ ਪੁੱਠੇ ਬਰਤਨ 'ਤੇ ਪਾਓਗੇ ਉਹ ਡੁੱਲਦੀ ਜਾਏਗੀ, ਉਹਦੇ ਅੰਦਰ ਜਾਣੀ ਨਹੀਂ, ਖਾਲੀ ਰਹਿ ਜਾਏਗਾ। ਗੁਰੂ ਕਹਿੰਦੇ ਨੇ ਮੈਨੂੰ ਇਹ ਨਜ਼ਰ ਆਉਂਦਾ ਕਿ ਅਸੀਂ ਪੁੱਠਾ ਬਰਤਨ ਹੋ ਗਏ ਹਾਂ। ਗੁਰੂ ਦੇਣ ਲੱਗਿਆ, ਰੱਬ ਦੇਣ ਲੱਗਿਆ, ਸੰਕੋਚ ਨਹੀਂ ਕਰ ਰਿਹਾ। ਪਰ ਸਿੱਖ ਦੀ ਹਾਲਤ ਕੀ ਹੈ? ਉਹ ਅੰਦਰੋਂ ਉੱਚਾ ਹੋ ਗਿਆ, ਭਾਵ ਹੰਕਾਰੀ ਹੋ ਗਈ। ਆਪਸ ਕੋਲ ਜੋ ਜਾਣੇ ਨੀਚਾ ਸੋ ਗਣੀਏ ਸਭ ਤੇ ਉੱਚਾ। ਉੱਚਾ ਤੇ ਉਹ ਹੈ ਜਿਹੜਾ ਆਪਣੇ ਆਪ ਨੂੰ ਨੀਵਾਂ ਸਮਝੇ, ਡੂੰਘਾ ਕਰੇ। ਇਹ ਤਾਂ ਵਿੱਚੋਂ ਡੂੰਘਾ ਦਿੱਤਾ, ਵਿੱਚੋਂ ਉੱਚਾ ਹੋ ਗਿਆ। ਜਦੋਂ ਇਹ ਆਖਦਾ ਮੈਂ ਉੱਚਾ, ਨਤੀਜਾ ਇਹ ਨਿਕਲਦਾ ਉਹ ਰੱਬੀ ਰਹਿਮਤਾਂ ਜਿਹੜੀਆਂ ਪਾਉਂਦਾ ਨਿਰੰਕਾਰ, ਉਹ ਸਾਰੀਆਂ ਡੁੱਲਦੀਆਂ ਜਾਂਦੀਆਂ ਨੇ, ਇਹਦੇ ਅੰਦਰ ਜਾਂਦੀਆਂ ਹੀ ਕੋਈ ਨਹੀਂ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਉਹਦੇ ਭਾਂਡੇ ਕੱਛ ਨਾ ਸਮਾਵੇ, ਉਹਦੇ ਭਾਂਡੇ ਕੱਛ ਨਾ ਸਮਾਵੇ, ਸੀਧੇ ਅੰਮ੍ਰਿਤ ਪਰੇ ਨਿਹਾਰ। ਅੰਮ੍ਰਿਤ ਤਾਂ ਪੈਣਾ ਸਿੱਧੇ ਬਰਤਨ ਚ, ਪੁੱਠੇ ਭਾਂਡੇ ਚ ਤਾਂ ਪੈਣਾ ਨਹੀਂ। ਹੁਣ
ਇਹ ਨਹੀਂ ਕਿ ਸ਼ਬਦ ਦਾ ਅੰਮ੍ਰਿਤ ਨਹੀਂ ਰਿਹਾ, ਇਹ ਨਹੀਂ ਕਿ ਗੁਰੂ ਦੇ ਸ਼ਬਦ ਅੰਮ੍ਰਿਤ ਵਿੱਚ ਕੋਈ ਫਰਕ ਪੈ ਗਿਆ। ਅੱਜ ਵੀ ਉਦੋਂ ਜ਼ਿਆਦਾ ਪੜ੍ਹਿਆ ਜਾ ਰਿਹਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਦੋਂ ਜ਼ਿਆਦਾ ਸ਼ਬਦਾਂ ਦਾ ਰਟਨ ਹੋ ਰਿਹਾ ਹੈ, ਪਰ ਹੋ ਰਿਹਾ ਪੁੱਠੇ ਭਾਂਡੇ ਵਿੱਚ, ਪਾਤਰ ਨਹੀਂ ਰਿਹਾ, ਪ੍ਰਾਪਤ ਕਰਨ ਦੀ ਸ਼ਕਤੀ ਨਹੀਂ ਰਹੀ। ਮੈਨੂੰ ਕਈ ਵਾਰੀ ਮੈਂ ਇੱਕ ਗੱਲ ਕਹਿਣਾ ਕਿ ਜਿਹਨੂੰ ਅਸੀਂ ਇਤਿਹਾਸ ਵੀ ਕਈ ਵਾਰੀ ਐਗਜ਼ਾਮਪਲ ਬਣ ਜਾਂਦਾ, ਇਤਿਹਾਸ ਵਿੱਚ ਅਸੀਂ ਭੂਮੀ ਚੋਰ ਦਾ ਜ਼ਿਕਰ ਕਰਨਾ, ਗੁਰੂ ਨਾਨਕ ਨਾਲ ਮੇਲ ਹੋਇਆ, ਤੇ ਮੈਂ ਇਤਿਹਾਸਕ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਮੇਰਾ ਮਕਸਦ ਗੁਰਬਾਣੀ ਸਮਝਣ ਦਾ। ਇਤਿਹਾਸ ਦਾ ਪ੍ਰਮਾਣ ਇਹ ਕਹਿੰਦਾ ਹੈ ਕਿ ਗੁਰੂ ਨਾਨਕ ਨੇ ਆਖਿਆ ਭੂਮੀਆਂ, ਚਲੋ ਸਾਡੇ ਆ ਤਿੰਨ ਬਚਨ ਮੰਨ ਲੈ, ਇਹ ਅਸੀਂ ਕਹਿੰਦੇ ਤਿੰਨ ਬਚਨ ਮੰਨ ਲੈ, ਕਿਹੜੇ? ਝੂਠ ਨਾ ਬੋਲੀ, ਗਰੀਬ ਮਾਰ ਨਾ ਕਰੀ, ਤੇ ਕਿਸੇ ਦਾ ਨਿਮਕ ਖਾ ਕੇ ਬੁਰਾ ਨਾ ਕਰੇ, ਇਹ ਤਿੰਨ ਗੱਲਾਂ ਮੰਨ ਲੈ। ਚੋਰ ਸੀ, ਗੁਰੂ ਨਾਲ ਬਚਨ ਕਰ ਲਿਆ ਜੀ, ਚਲੋ ਠੀਕ ਹੈ, ਮੈਂ ਤੁਹਾਡੇ ਤਿੰਨੇ ਬਚਨ ਮੰਨਾਂਗਾ। ਪਹਿਲੇ ਦਿਨ ਹੀ ਜਦੋਂ ਚੋਰੀ ਕਰਨ ਜਾਣ ਲੱਗਿਆ, ਸੋਚਣ ਲੱਗ ਪਿਆ ਗਰੀਬ ਮਾਰ ਨਾ ਹੋ ਜਾ, ਕਿਸੇ ਬਾਦਸ਼ਾਹ ਰਾਜੇ ਦੇ ਘਰ ਚੋਰੀ ਕਰਾਂ, ਗਰੀਬ ਦੇ ਘਰ ਕਿਉਂ ਕਰਾਂ, ਕਿਉਂਕਿ ਮੇਰੇ ਗੁਰੂ ਨੇ ਆਖਿਆ ਸੀ ਗਰੀਬ ਮਾਰ ਨਾ ਕਰੇ। ਰਾਜੇ ਦੇ ਮਹਿਲਾਂ ਦੇ ਨੇੜੇ ਪਹੁੰਚਿਆ ਸੀ, ਅੱਗੇ ਸਨ ਪਹਿਰੇਦਾਰ, ਪਹਿਰੇਦਾਰ ਨੇ ਆਵਾਜ਼ ਦਿੱਤੀ ਕੌਣ ਹੈ? ਸੋਚੀ ਪੈ ਗਿਆ ਮੈਂ ਹੁਣ ਝੂਠ ਤਾਂ ਬੋਲਣਾ ਨਹੀਂ, ਕਿਉਂਕਿ ਮੇਰੇ ਗੁਰੂ ਨੇ ਆਖਿਆ ਸੀ ਝੂਠ ਨਾ ਬੋਲੀ। ਕਹਿਣ ਲੱਗਾ ਮੈਂ ਭੂਮੀਆਂ ਚੋਰ, ਕਹਿਣ ਲੱਗਾ ਮੈਂ ਭੂਮੀਆਂ ਚੋਰ। ਪਹਿਰੇਦਾਰ ਹੈਰਾਨ ਹੋਇਆ ਵੀ ਕੈਸੀ ਮਜ਼ਾਕ ਕਰ ਰਿਹਾ, ਕਹਿੰਦੇ ਚੋਰ ਵੀ ਕਹਿੰਦਾ ਆਪਣੇ ਆਪ ਨੂੰ ਕਿ ਮੈਂ ਚੋਰ ਹਾਂ, ਉਹਨੂੰ ਕੀ ਪਤਾ ਇਹਨੇ ਗੁਰੂ ਨਾਲ ਬਚਨ ਕੀਤਾ। ਚਲੋ ਖੈਰ ਮੈਂ ਵਿਸਥਾਰ ਵਿੱਚ ਨਾ ਜਾਵਾਂ, ਮੈਂ ਐਗਜ਼ਾਮਪਲ ਦੇਣਾ ਚਾਹੁੰਦਾ। ਸੋਚਿਓ ਤਿੰਨ ਬਚਨ ਪੂਰੇ ਕਰਨ ਖਾਤਰ, ਉਹ ਨਿਭਾਉਣ ਦੀ ਖਾਤਰ ਭੂਮੀਆਂ ਚੋਰੀ ਛੱਡ ਗਿਆ, ਪਰ ਉਹ ਤਿੰਨ ਬਚਨ ਨਹੀਂ ਤਿਆਗੇ, ਪੰਡਾਂ ਬੰਨੀਆਂ ਹੋਈਆਂ ਦੌਲਤ ਦੀਆਂ ਤਿਆਗ ਕੇ ਛੱਡ ਕੇ ਆ ਗਿਆ। ਵਰੇ 500 ਬੀਤ ਗਏ ਨੇ, 550 ਵਰੇ ਬਾਅਦ ਅਜੇ ਤੱਕ ਅਸੀਂ ਉਸ ਭੂਮੀ ਨੂੰ ਚੋਰ ਹੀ ਆਖੀ ਜਾਂਦੇ ਹਾਂ, ਉਹਦੇ ਨਾਂ ਨਾਲੋਂ ਚੋਰ ਸ਼ਬਦ ਅਸੀਂ ਨਹੀਂ ਲਾਇਆ। ਜਦੋਂ ਵੀ ਕੋਈ ਕਿਸੇ ਕੀਰਤਨੀਏ ਨੂੰ ਸਾਖੀਕਾਰ ਨੂੰ ਵੀ ਆਖਦਾ, ਉਹ ਵੀ ਜੀ ਭੂਮੀ ਚੋਰ ਵਾਲੀ ਸਾਖੀ ਸੁਣਾਓ, ਹੈ ਜੀ ਉਹ ਚੋਰ ਹੀ, ਗੁਰੂ ਦੇ ਬਚਨ ਲਈ ਸਭ ਕੁਛ ਵਾਰ ਦਿੰਦਾ, ਗੁਰੂ ਨਾਲ ਕੀਤਾ ਹੋਇਆ ਬਚਨ ਨਿਭਾ ਦਿੰਦਾ। 550 ਵਰਾ ਬੀਤ ਗਿਆ, ਅਜੇ ਤੱਕ ਉਹ ਚੋਰੀ, ਅਤੇ ਮੈਂ ਆਖਿਆ ਦਿਨ ਰਾਤ ਜਿਹੜੇ ਅਸੀਂ 10-10 ਰੁਪਿਆਂ ਪਿੱਛੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਚਨ ਨੂੰ ਤਿਲਾਂਜਲੀ ਦੇ ਜਾਂਦੇ ਹਾਂ, ਝੂਠ ਬੋਲਦੇ ਹਾਂ, ਧੋਖੇ ਕਰਨੇ ਹਾਂ, ਠੱਗ, ਸਾਨੂੰ ਕੋਈ ਚੋਰ ਆਖ ਕੇ ਵਿਖਾਵੇ, ਅਸੀਂ ਸਾਧ ਹਾਂ। ਸੋਚਿਓ ਉਹਨੇ ਬਚਨ ਨੂੰ ਸੰਭਾਲ ਲਿਆ ਨਾ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਤਾਂ ਸ਼ਰਤ ਇਹੋ ਹੈ ਸਿੱਖ ਬਣਨ ਲਈ, ਸਿੱਖੀ ਦੀ ਚੂਕ ਕਿਵੇਂ ਹੋਈ ਉਹਦੇ ਕੋਲੋਂ ਭੁੱਲ ਗਈ ਹੋਈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਤਾਂ ਸ਼ਰਤ ਹੀ ਸਿੱਖ ਲਈ ਇਹ ਰੱਖੀ ਸੀ। ਗੁਰ ਕਾ ਬਚਨ ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ ਭਾਏ ਨਾ ਸਕੇ ਜਲੇ,
गुर का बचन बसे जीना ले अंड बिनासी जेर बिनासी उत भुज सेत बिना दा इसे दी रहवादी तक पढ़ो बचन गुरु जो पूरे बचन गुरु जो पूरे कहे मैं छींक गांठरी बादा गुरु बचन करे गुरु हुकुम करे ते सिख मन्ने ना सिख किवें होया लो एहो कारण है आज शब्द पढ़िया ज्यादा जा रहा है पर मन्नेया नहीं जा रहा चूक है इसलिए सानू आज दे युग विच भाई मनी सिंह पैदा करना औखा होया पे आज दे युग विच बाबा दीप सिंह पालना औखा होया पे क्यों क्योंकि एहो गल बाबा कबीर जी ने बड़े खूबसूरत ढंग नाल कह दित्ती कहन लगे कबीर सच्चा सतगुर क्या करे कबीर सच्चा सतगुर क्या करे जो सिखों में चूक पात्र होना जरूरी है होने ही लफ्ज आए सन कि चंदन का बिरवा भला बेड़े ढाक पलास ओए भी चंदन होए रहे बसे जो चंदन पास दीदी दे लफ्ज कि चंदन दे बूटे दे नेड़े बहुत सारे तरह तरह दे दरखत होन पर उस सारे पात्र हुंदे ने उस छोटे जै नाची देखने विच बहुत छोटा नजर आने वाले बामन चंदन दी खुशबू नू प्राप्त कर लेंदे ने ग्रहण कर लेंदे ने संभाल लेंदे ने ओ सारे ही चंदन दे चंदन बन जांदे ने कोई भी चंदन होए रहे बसे जो चंदन पास पात्र ने पर कहन लगे एक दरखत ओ भी एक बूटा ओ भी ए जेड़ा कोल रहंदिया होए चंदन नहीं बनदा पात्र नहीं कहन लगे बांस बड़ाई बूढ़िया बांस दा बूटा भी मैं बड़ा उच्चा अपने उच्चे होण दा वड्डे होण दा अभिमान करन वाला बांस बड़ाई बूढ़े आयो मत बूढ़ो को मैं कई बार अर्ज करदा बांस ते गन्ने विच की अंतर है इको शकल है ओदियां भी पोरियां होंदियां ने ओदियां भी पोरियां होंदियां कदी शक्ल वेखो उन्दे नाल भी टाणियां नहीं लगदियां इन्दे नाल भी टाणियां नहीं लगदियां ओ भी सिद्धा जांदा ए भी सिद्धा जांदा गन्ने दे बूटे नू वेखो कदी कमाद दे गन्नियां दे खेत विच जाके ते जिथे वांसां दा झुंड होवे उत्थे भी जाके देखो बिलकुल उन्हां दी शक्ल उन्हां दी तरतीब उगण दी उन्हां दी बनावट इक्को जिही है पर फर्क की है करके कि गन्ने दा एक एक रोम रस नाल मिठास नाल भरिया होया गन्ने दा एक एक रोम जेड़ा है रस नाल मिठास नाल भरिया होया लोग उन्हूं मुंह विच पाउंदे ने बाहर कढ़दे ने रस पी के मुड़ के फिर मुंह नहीं तां एक बारी मुंह विच कुंडी हुई चीज मुड़ के मुंह विच पाउणी बड़ी औखी हुंदी ਉਹਨੂੰ ਨਹੀਂ ਛੱਡ ਸਕਦੇ ਕਈ ਵਾਰੀ ਮੂੰਹ ਛਿਲਿਆ ਜਾਂਦਾ ਪਰ ਨਹੀਂ ਛੱਡ ਸਕਦੇ ਕਿਉਂ ਕਿਉਂਕਿ ਉਹਦੇ ਵਿੱਚ ਮਿਠਾਸ ਹੈ ਗੰਨੇ ਦੇ ਵਿੱਚ ਰੋਮ ਰੋਮ ਵਿੱਚ ਮਿਠਾਸ ਹੈ ਤੇ ਦੂਜੇ ਪਾਸੇ ਬਿਲਕੁਲ ਉਹੀ ਸ਼ਕਲ ਉਹੋ ਹੀ ਨਸਲ ਹੈ ਵਾਂਸ ਦੀ ਜਿਹਦੇ ਵਿੱਚ ਮਿਠਾਸ ਤਾਂ ਕਿਤੇ ਰਹੀ ਗਈ ਅੰਦਰੋਂ ਪੁੱਲ ਹੈ ਖੋਲਾ ਹੈ ਬਲਕਿ ਕਹਿਣ ਲੱਗੇ ਇੱਕ ਪਾਸਿਓਂ ਫੂਕ ਮਾਰੋ ਦੂਜੇ ਪਾਸੇ ਨਿਕਲ ਜਾਂਦੇ ਨਤੀਜਾ ਨਿਕਲਦਾ ਹੈ ਕਿ ਚੰਦਨ ਦੇ ਨੇੜੇ ਰਹਿੰਦਿਆਂ ਹੋਇਆਂ ਬਾਕੀ ਦਰਖਤਾਂ ਵਾਂਗੂ
ਉਹ ਖੁਸ਼ਬੂ ਨਹੀਂ ਲੈ ਸਕਦਾ, ਉਹ ਵਾਂਝਾ ਰਹਿ ਜਾਂਦਾ ਖੁਸ਼ਬੂ ਤੋਂ। ਬਲਕਿ ਭਾਈ ਸਾਹਿਬ ਦੀ ਇੱਕ ਥਾਂ 'ਤੇ ਬੜੀ ਗੱਲ ਖੂਬਸੂਰਤ ਲੱਗੀ, ਮੈਂ ਕਿਹਾ ਕਈ ਵਾਰੀ ਐਗਜ਼ਾਮਪਲ ਦਿੰਦਾ। ਕਹਿਣ ਲੱਗੇ ਜਦੋਂ ਮੈਂ ਕਿਸੇ ਨੂੰ ਬਾਂਸਰੀ ਵਜਾਉਂਦਾ ਵੇਖਣਾ, ਬਾਂਸਰੀ ਦੀ ਆਵਾਜ਼ ਬੜੀ ਮਿੱਠੀ ਹੁੰਦੀ ਹੈ, ਬੜੀ ਦਰਦੀਲੀ ਹੁੰਦੀ ਹੈ ਜਿਹੜੇ ਲੋਕ ਬਾਂਸਰੀ ਵਜਾਉਂਦੇ ਨੇ। ਜਦੋਂ ਮੈਂ ਕਿਸੇ ਨੂੰ ਬਾਂਸਰੀ ਵਜਾਉਂਦਾ ਵੇਖਣਾ ਨਾ, ਅਤੇ ਬਾਂਸਰੀ ਦੀ ਧੁਨ ਉਂਦਰੀ ਆਵਾਜ਼ ਦਾ ਦਰਦ ਵੇਖਣਾ, ਅਤੇ ਮੈਨੂੰ ਤਾਂ ਇਉਂ ਦਿਸਦਾ ਹੈ ਮਨ ਨੂੰ ਬਾਂਸ ਰੋ ਰਿਹਾ ਹੈ, ਕਿਉਂਕਿ ਬਾਂਸ ਜਿਹੜਾ ਉਹ ਬਾਂਸਰੀ ਜਿਹੜੀ ਉਹ ਬਾਂਸ ਤੋਂ ਬਣਦੀ। ਕਹਿੰਦੇ ਨੇ ਮੈਨੂੰ ਉਹ ਦੱਸਦਾ ਜਿਵੇਂ ਬਾਂਸ ਰੋ ਰਿਹਾ ਹੈ ਆਪਣੇ ਪਛਤਾਵੇ ਦੇ ਅਥਰੂ 'ਤੇ, ਰੋ ਇਹ ਕਹਿ ਕੇ ਰਿਹਾ ਕਿ ਵੇਖੋ ਮੈਂ ਖਾਲੀ ਰਹਿ ਗਿਆ, ਮੈਂ ਅੰਦਰੋਂ ਸੱਖਣਾ ਰਹਿ ਗਿਆ। ਔਰ ਇਹੋ ਗੱਲ ਬਾਬਾ ਕਬੀਰ ਜੀ ਨੇ ਇੱਥੇ ਕਹਿ ਦਿੱਤੀ। ਕਹਿਣ ਲੱਗੇ ਉਹ ਮਨੁੱਖ ਜਿਹਨਾਂ ਕੋਲ ਜ਼ਿੰਦਗੀ ਜੀਵਨ ਵਿੱਚ ਪਛਤਾਵਾ ਹੀ ਪੱਲੇ ਰਹਿ ਜਾਏ, ਕਹਿਣ ਲੱਗੇ ਉਹ ਲੋਕ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਖੁਸ਼ਬੂ ਨਹੀਂ ਮਾਣ ਸਕੇ। ਰਹਿੰਦੇ ਕੋਲ ਨੇ ਚੰਦਨ ਦੇ ਨੇੜੇ ਰਹਿੰਦੇ ਆ, ਬਾਂਸ ਸੁਗੰਧ ਨਾ ਹੋਵੇ। ਰਹਿੰਦੇ ਕੋਲ ਨੇ, ਬਾਣੀ ਪੜ੍ਹਦੇ ਵੀ ਨੇ, ਬਾਣੀ ਸੁਣਦੇ ਵੀ ਨੇ, ਪਰ ਬਾਣੀ ਦੀ ਖੁਸ਼ਬੂ ਆਪਣੇ ਅੰਦਰ ਨਹੀਂ ਵਸਾਉਂਦੇ। ਇਹੋ ਗੱਲ ਬਾਬਾ ਕਬੀਰ ਜੀ ਨੇ ਆਖੀ। ਚੰਦਨ ਕੇ ਨਿਕਟੇ ਬਸੇ, ਚੰਦਨ ਕੇ ਨਿਕਟੇ ਬਸੇ, ਬਾਂਸ ਸੁਗੰਧ ਨਾ ਹੋਏ। ਕਹਿਣ ਲੱਗੇ ਕਿਸੇ ਚੀਜ਼ ਦੀ ਬਖਸ਼ਿਸ਼ ਹੋਣੀ ਆਪਣੀ ਥਾਂ ਹੈ, ਅਤੇ ਉਸ ਬਖਸ਼ਿਸ਼ ਨੂੰ ਸੰਭਾਲਣਾ ਇੱਕ ਵੱਖਰੀ ਚੀਜ਼ ਹੈ। ਦੁਨੀਆਂ ਦੇ ਲੋਕ ਬਖਸ਼ਿਸ਼ ਨੂੰ ਸੰਭਾਲ ਨਹੀਂ ਸਕਦੇ। ਅੱਜ ਸਿੱਖੀ ਦੀ ਹਾਲਤ ਵੀ ਹੋਵੇ, ਗੁਰੂ ਦੇ ਬਖਸ਼ਿਸ਼ ਕਰਨ ਵਿੱਚ ਕੋਈ ਅੰਤਰ ਨਹੀਂ, ਉਹੋ ਹੀ ਸ਼ਬਦ ਹੈ, ਉਹੋ ਹੀ ਬਾਣੀ ਹੈ, ਉਸੇ ਦਾ ਨਿਤਨੇਮ ਹੋ ਰਿਹਾ, ਨਤੀਜਾ ਇਹ ਹੈ, ਪਰ ਕਿਉਂਕਿ ਉਹਨੂੰ ਸੰਭਾਲਿਆ ਨਹੀਂ ਜਾ ਰਿਹਾ। ਸਤਿਗੁਰੂ ਨੇ ਬਨਿੰਦਰ ਇੱਕ ਥਾਂ 'ਤੇ ਬੜਾ ਖੂਬਸੂਰਤ ਐਗਜ਼ਾਮਪਲ ਦਿੱਤਾ। ਕਹਿਣ ਲੱਗੇ ਨਿਰਮਲ ਬੂੰਦ ਆਕਾਸ਼ ਕੀ, ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ, ਅਨਿਕ ਸਿਆਣੇ ਪਚ ਗਏ, ਨਹਿ ਨਿਰਵਾਰੀ ਜਾਏ। ਆਕਾਸ਼ ਤੋਂ ਬਾਰਿਸ਼ ਪਈ, ਨਿਰਮਲ ਬੂੰਦ ਆਕਾਸ਼ ਕੀ, ਬਾਰਿਸ਼ ਪਈ, ਧਰਤੀ 'ਤੇ ਬੂੰਦਾਂ ਡਿੱਗੀਆਂ, ਅਤੇ ਉਹ ਬੂੰਦਾਂ ਕੁਝ ਪਲਾਂ, ਕੁਝ ਮਿੰਟਾਂ, ਕੁਝ ਘੰਟਿਆਂ ਬਾਅਦ ਹੀ ਧਰਤੀ ਦੀ ਮਿੱਟੀ ਵਿੱਚ ਸਮਾ ਗਈਆਂ। ਮੁੜ ਕੇ ਉਸ ਮਿੱਟੀ ਵਿੱਚੋਂ ਉਹਨਾਂ ਬੂੰਦਾਂ ਨੂੰ ਵੱਖ ਕਰਨ ਦੀ ਕੋਈ ਕੋਸ਼ਿਸ਼ ਕਰੇ ਨਹੀਂ ਹੁੰਦੀਆਂ, ਉਹ ਇੱਕ ਹੋ ਜਾਂਦੀਆਂ ਨੇ ਉਹਨਾਂ ਨੂੰ, ਧਰਤੀ ਦਾ ਰੂਪ ਹੀ ਹੋ ਜਾਂਦਾ। ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ, ਅਨੇਕ ਸਿਆਣੇ ਪਚ ਗਏ, ਨਹਿ ਨਿਰਵਾਰੀ ਜਾਏ। ਅਨੇਕਾਂ ਸਿਆਣੇ ਜਿਹੜੇ ਲੋਕ ਨੇ ਉਹ ਕੋਸ਼ਿਸ਼ ਕਰਦੇ ਕਰਦੇ ਥੱਕ ਗਏ, ਫਿਰ ਉਹਨਾਂ ਬੂੰਦਾਂ ਨੂੰ ਧਰਤੀ ਤੋਂ ਮਿੱਟੀ ਤੋਂ ਵੱਖ ਨਹੀਂ ਕਰ ਸਕੇ। ਪਰ ਕਹਿਣ ਲੱਗੇ ਦੂਜੇ ਪਾਸੇ ਮੈਂ ਉਹ ਵੀ ਵੇਖਣਾ ਧਰਤੀ, ਉਹ ਪਾਤਰ ਸੀ, ਉਹਨੇ ਆਕਾਸ਼ ਤੋਂ ਪਈਆਂ ਹੋਈਆਂ ਬੂੰਦਾਂ ਨੂੰ ਸੰਭਾਲ ਲਿਆ, ਆਪਣੇ ਅੰਦਰ ਥਾਂ ਦੇ ਲਈ ਸੰਭਾਲ ਲਿਆ। ਪਰ ਕਹਿਣ ਲੱਗੇ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬੇਕਾਰ। ਅਗਲੇ ਸਲੋਕ ਵਿੱਚ ਹੀ ਕਹਿ, ਕਲਰ ਦੀ ਕਿਸੇ ਧਰਤੀ 'ਤੇ ਆਕਾਸ਼ ਤੋਂ ਪਈਆਂ ਹੋਈਆਂ, ਕਿਉਂਕਿ ਬੂੰਦਾਂ ਨੇ ਤਾਂ ਹਰ ਥਾਂ 'ਤੇ ਪੈਣਾ, ਉਹਦੇ ਮਨ ਅੰਦਰ ਤਾਂ ਕੋਈ ਈਰਖਾ ਹੈ ਨਹੀਂ ਵੀ ਇੱਥੇ ਬਾਰਿਸ਼ ਪੈਣੀ ਹੈ, ਇੱਥੇ ਨਹੀਂ ਪੈਣੀ। ਗੁਰੂ ਦੇ ਮਨ 'ਚ ਕੋਈ ਈਰਖਾ ਨਹੀਂ, ਉਹ ਹਰ ਇੱਕ 'ਤੇ ਰਹਿਮਤ ਕਰ ਰਿਹਾ। ਜੇ ਇਸ ਕਮੀ ਹੈ ਤਾਂ ਸਿੱਖ ਵਿੱਚ ਹੈ, ਉਹ ਗੁਰੂ ਦੀ ਰਹਿਮਤ ਨੂੰ ਸੰਭਾਲ ਨਹੀਂ ਰਿਹਾ। ਕਹਿਣ ਲੱਗੇ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬੇਕਾਰ। ਉਹੋ ਹੀ ਬਾਰਿਸ਼ ਪਈ ਜਿਹਨੂੰ ਧਰਤੀ ਨੇ ਸੰਭਾਲ ਲਿਆ, ਉੱਥੇ ਸੋਹਣੇ ਸੋਹਣੇ ਬਾਗ ਬਗੀਚੇ, ਬੂਟੇ, ਫਸਲਾਂ ਪੈਦਾ ਹੋ ਗਈਆਂ, ਅਤੇ ਉਹੋ ਹੀ ਆਕਾਸ਼ ਤੋਂ ਬਾਰਿਸ਼ ਪਈ ਜਿਹੜੀ ਕੱਲਰ ਦੀ ਧਰਤੀ 'ਤੇ ਜਾ ਡਿੱਗੀ, ਅਤੇ ਉੱਥੇ ਕੁਛ ਵੀ ਨਹੀਂ ਹੋ ਸਕਿਆ, ਬਲਕਿ ਉਹ ਨਿਰਮਲ ਬੂੰਦ ਆਕਾਸ਼ ਕੀ ਵੀ ਬੇਕਾਰ ਚਲੀ ਗਈ। ਕਹਿਣ ਲੱਗੇ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬੇਕਾਰ। ਬਿਨ ਸੰਗਤ ਇਉਂ ਮਾ
बिन संगत यूं मन नहीं होए गई पठ छार। सच्चा सतगुर क्या करे, दस होने थे दोष गुरु नू की देना है। आकाश तो पैन वाली बारिश नू तू की दोष देवेगा, उन्हें कोई ईरखा की थी। ओ पलिया चंदन बामन चंदन दी खुशबू नू की दोष देवेगा, उन्हें कोई ईरखा की थी, उन्हें वास नू खुशबू नहीं दिती। ऐसी गल बिल्कुल नहीं। मैं एक बार अर्ज की थी सी केडी अजीब गल है कि खुशबू गुलाब विच भी है, खुशबू चंदन विच भी है, पर इत्थे गल गुलाब दी नहीं कीती, चंदन दी क्यों कीती है? चंदन का बिरवा भला, ये नहीं आखिया कि गुलाब दा बिरवा भी भला। कहन लगे एक फर्क है, गुलाब विच खुशबू है पर उनका दिल छोटा है, ईरखा वो ते नाल बैठे, बिल्कुल नाल बैठे जेड़े उनके नाल कंडे ने टाणियां ने उन्होंने भी खुशबू नहीं दिता। अपने नाल बैठे पत्तियां नू भी अपनी खुशबू नहीं दिता। खुशबू है पर गुलाब विच, पर उनके नाल नेड़े कंडे ने ना उन्होंने कोमलता दिता है ना उन्होंने खुशबू दिता। संभाल के अपने जोगी रखना, कहना मैनू मैं किसी नू क्यों वंडा दिता नहीं। ते चंदन दूजिया नू खुशबू दिता। कहन लगे एहो कारण है, मेरा रब चंदन है, मेरा गुरु चंदन है, मैं जे अपने आप नू चेंज करना चाहां ते उन्दे नाल मिलके कर सकना। गुरु ने बाड़ी विच आखिया तुम चंदन हम इरन वापरे संग तुम्हारे बासा। गुरबाणी हर गल का जवाब दिंदी, कहंदे तुम चंदन हम इरन वापरे संग तुम्हारे बासा, नीच रूख ते ऊच भए हैं गंध सुगंध निवासा, तू चंदन है मैं इरंड हाँ, तेरे कोल बैठ के कभी रहमत होवे तो मैं पात्र बन के तेरी खुशबू संभाल लूं। दुख ते ए है गुरु कहंदे ने वरियां सदियां बीत गईयां ने, चार चफेरे श्री गुरु ग्रंथ साहब दे बैठ के शब्द दे दुआले बैठ के गुरु दे दुआले बैठ के असी अपने जीवन नू सुधार नहीं सके क्योंकि पात्र नहीं बन सके। यह गल बाबा कबीर ने आखी। कहन लगे सच्चा सतगुर क्या करे, सच्चा सतगुर क्या करे, जो सिखा
ਲਿਖੇ ਸ਼ਬਦ ਦੀ ਖੁਸ਼ਬੂ ਦੀ ਕੋਈ ਕਮੀ ਨਹੀਂ। ਆਪਣੇ ਅੰਦਰ ਚਾਤ ਮਾਰ ਦੇ ਕੇ ਤੂੰ ਉਸ ਖੁਸ਼ਬੂ ਨੂੰ ਆਪਣੇ ਅੰਦਰ ਥਾਂ ਦੇ ਰਿਹਾ। ਕਿਤੇ ਭਾਂਡਾ ਉਹਦਾ ਤਾਂ ਨਹੀਂ, ਪੁੱਠਾ ਤਾਂ ਨਹੀਂ, ਉਹਦੇ ਭਾਂਡੇ ਕੱਛ ਨਾ ਸਮਾਵੇ। ਉਹਦਾ ਨਤੀਜਾ ਇਹ ਹੈ, ਸਦੀਆਂ ਤੋਂ ਇਸ ਚੰਦਨ ਦੇ ਦੁਆਲੇ ਬੈਠ ਕੇ ਵੀ ਅਸੀਂ ਜੀਵਨ ਵਿੱਚ ਗੁਰਮਤਿ ਦੀ ਸੋਹਣੀ ਖੁਸ਼ਬੂ ਨਹੀਂ ਲਿਆ ਸਕੇ। ਰਹਿਮਤ ਕਰੇ ਗੁਰੂ ਕਿ ਇਹ ਸ਼ਬਦ ਦੀ ਖੁਸ਼ਬੂ ਸਾਡੇ ਅੰਦਰ ਆਵੇ, ਤਾਂ ਕਿ ਸਾਡੇ ਅੰਦਰੋਂ ਵੀ ਇਹ ਖੁਸ਼ਬੂ ਆਉਣ ਲੱਗ ਪਵੇ। ਇਹਨਾਂ ਸ਼ਬਦਾਂ ਨਾਲ ਖਿਮਾਂਦਾ ਜਾ ਚੁੱਕਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।